अस्सलाम वालेकुम। क्या हाल है मड़े भ्राओ? ठीक हो? बालो अच्छे हो? अल्लाह तुसां को अपनी मान पे रखा है ते तुसां घर परेशानियों तो बचावे। और अच्छे हो? बालो निके हो, बड़े हो, छोटे हो, बड़े हो, सजे हो, खबे हो, मड़े भाभी हो, काके हो, लाले हो, मामे हो, चाचे हो, निके हो, सारे को मड़ी तरफों मलिक मंजूर की तरफों सलाम होवे। आज त्रै दफा में प्रोग्राम रिकॉर्डिंग वास्ते लाया, फिर अजान शुरू हो गई, कदे कोई कितों आवाज़ आ गई, कदों कितों फोन आ गया। मैं बड़ा आज परेशान हुआ। चौथी दफा हूँ भी अजान हो रही है, बार अपनी अजान हो गई है। ते दोस्तों पिछले प्रोग्राम बड़े तुसा बड़े पसंद किए, बड़े तुसा फोन किए, बड़े तुसा कमेंट्स किए, बड़े तुसा मक अप्रीशिएट किया है। तुसी बड़ी मेहरबानी, माड़ा हौसला बधाया है, मक माड़ा हौसला बधाया है। तो तुसी बड़ी मेहरबानी, वे लाग खासकर जरा पियो था, जरा दादे था, जरा बड़े भ्राऊ था, समूह लोगों पसंद किए, नाने का भी अच्छे रिस्पांस आ रहे। अज माड़ा प्रोग्राम थोड़ा डिफरेंट है, मुख्तलिफ है उस वाले नाल। अज नहीं है भी गैर सियासी माड़े प्रोग्राम है, इंशाल्लाह तुसी सारे देखो। तो आज माड़ा प्रोग्राम है, थोड़ी रवायत असतियाँ जो कहियाँ रही हैं, जिसको असं आखते हैं कि रईस भेड़ चाल, एक काम अगर कामयाब हो जाए तो सारे फिर पिछा हो जाते। ये है इस पाकिस्तानी कौम पे। इस वास्ते मैं जी रिसर्च की है, ये मैं देखे महसूस किया, रिसर्च की है 1940 ते 50 तक लोगों को ग्रां से देहात से कच्चे घर से लोगों के एक ही डेडी होंगी असी, तो लोगों बाग लाना बड़ा शौक होंगे सा। हर जिस भी थोड़ी जमीन है बाग जरूर होंगे सा, खाना का बाग, मलकों का बाग, जदूना बाग, करलाला बाग, फलाने का बाग, फलाने मलिक साहब का, नवाब साहब का, सारे का बाग, बाग जरूर लाते असं। उस पर फल फ्रूट भी होंगे सा, गुजरकात भी होंगी सी, रिश्तेदारों बरादियां भी देंगे असें, तोहफे तोहाई भी वो भेजते असें। तो बाग भी गए, उजड़ गए, तो लोग कप खू के बूटे लोगों मकान बना के देंगे, उन्होंने नाल निशान मिट गया। तो हूँ लोगों घर में ही फलदार बूटे ला, जिस से बड़ा घर है शौकिया तौर पर लाने, वो ये अजकल में देख रहे हैं। फिर वो इसी दौर में 40 तो 50 60 तक सैनमरमर बड़ा बिजनेस ऐसा, बड़ा रवाज ऐसा, हर शहर में, हर रोड था सैनमा, हर निका शहर है, बड़ा शहर है, सैनमा जरूर ऐसा, बड़ा बिजनेस ऐसा। फिल्म इंडस्ट्री बड़ी पीक था, सी उतार सी फिल्मा बननिया सी, मुकाबला सा इंडिया नाल, और जाई जाई सैनमा हाल, उन्होंने ना भी कदे कोई मुझ ज़्यादा ना से कोई कसा अपने बच्चे का नाँ था, कुसा बच्ची का नाँ था रखते से, महफुल नगमा नवार, गुलस्तान, शबस्तान, रात, मेट्रोपोल, नाज, नगीना, ताजमहल, रायल, अम्पायर सनमा, इसी तरह रात सनमा, नगीना, महफिल, बेशुमार नाँ जड़े ऐसे ना, नगमा, फरदोस, फिल्म एक्टरों ने नाँ तो भी असें मुझसे सने, तो बड़ा रश हुआ, तो बड़िया फिल्म लगन, तो बड़ा कमा, इन्हें बड़ा कमाया, काफ़ी अरसा कमाया, ये तकरीबन 80 तक रहा। उस तो बाद सैनमा भी ख़त्म हो गया, फिल्म इंडस्ट्री जवाल पजीर हुई, सैनमेट आ के लोगों प्लाजे बढ़ा के दे, हूँ बहुत घट सैनमे रह गए, रहे ही नहीं, लाहौर शहर में कोई थोड़े जे सैनमे रह गए, फिल्म को देखते नहीं लोगों का। ये जदों का सोशल मीडिया डिश आई है, VCR आया, फिर सोशल मीडिया सुन बिड़ा कर छोड़े, इन्हें मकाई छोड़े। फिर 1980 फिर एक और नवा कम कारोबार चले, बसा रखना था, ये जड़िया बसा चलदियाँ सी पुरानियाँ, बैडफोर्ड, राकट, हो वो फलाने की बस है, फलाने की बस है, माइया की बस है, सैनिया की बस है, ये बरटा दी है, शरबाई दी है, ये तला फलाने ग्रां दी है, ये फलानी जंगलों दी है,
ਬੱਸਾਂ ਚੱਲਦੀਆਂ ਸੀਆਂ, ਉੱਧਰੋਂ ਗੌਰਮੈਂਟ ਦੀ GTA ਸੀ ਅਤੇ ਬੱਸਾਂ ਸੀਆਂ। ਫਿਰ ਉਹ ਲਾਹੌਰ ਕਰਾਚੀ ਚਲੋ, ਉਹ ਕਰਾਚੀ ਤੋਂ ਸਿਰਫ ਟ੍ਰੇਨ ਹੀ ਸੀ, ਫਿਰ ਨਵੀਆਂ ਉਹ ਟ੍ਰੇਨ ਚੱਲ ਗਿਆ ਜੀ, ਆਈਲੈਂਡ ਅਤੇ ਸੁਪਰ ਸਟਾਰ ਅਤੇ 3 ਸਟਾਰ ਅਤੇ ਫਲਾਣੀ ਅਤੇ ਫਲਾਣੀ, ਅਤੇ ਉਹਨਾਂ ਦੇ ਵੀ ਫਿਰ ਭੇੜ ਚਾਲ ਲੱਗ ਗਈ ਜੀ। ਇੱਕ ਤੋਂ ਇੱਕ ਬੱਸ ਆ ਗਈ ਜੀ, ਉਹ ਪੁਰਾਣੀਆਂ ਰਾਕਟ ਬੱਸਾਂ ਦਾ ਦੌਰ ਵੀ ਖਤਮ ਹੋ ਗਿਆ, ਉਹ ਖਲ ਗਈਆਂ, ਕੋਈ ਬਹੁਤ ਕੋਈ ਘੱਟ ਹੈ ਕਿਸੇ ਦੂਰ ਦਰਾਜ਼ ਇਲਾਕਿਆਂ ਵਿੱਚ ਚੱਲਦੀਆਂ ਬੱਸਾਂ ਅਤੇ ਰਾਕਟ। ਬਾਕੀ ਤਾਂ ਹੁਣ ਤਾਂ ਅੱਜ ਕੱਲ੍ਹ ਤਾਂ ਇਹਦੀਆਂ ਬੱਸਾਂ ਆ ਗਈਆਂ, ਉਹ ਜਹਾਜ਼ ਰੇਲਵੇ ਤੋਂ ਵੀ ਆ ਗਏ, ਹਰ ਸਹੂਲਤ ਮੌਜੂਦ ਹੈ, ਤਰੱਕੀ ਕਰ ਗਿਆ ਨਾ ਦੌਰ। ਫਿਰ ਉਹ 70 ਤਾਂ 80 ਤੱਕ ਲੋਕ ਮੁਝ ਬਾਹਰ ਜੁਲਦੇ ਸੀ, ਸਾਊਦੀ ਅਰਬ, ਕੁਵੈਤ, ਅਬੂਜ਼ੈਬੀਦ, ਜਿਹੜਾ ਨਹੀਂ ਮੈਂ ਬਾਹਰ ਜੁਲਦਾ ਜੀ, ਬੜਾ ਵੀਜ਼ਾ ਲੱਗ ਗਿਆ, ਜਿਹੜਾ ਨਹੀਂ ਜ਼ਰਾ ਬੜਾ ਗਾਟੀ ਚਾਹੁੰਦਾ ਸਾਂ, ਮੈਂ ਬਾਹਰ ਜੁਲਦਾ। ਉਹ ਬਾਈ ਫਲਾਣਾ ਬਾਹਰ ਘੁੰਮਾਉਂਦਾ, ਇਹ ਨਹੀਂ ਪਤਾ ਕਿ ਬਾਹਰ ਕੀ ਹਾਲਤ ਸੀ। ਬਾਹਰ ਉਸ ਵੇਲੇ ਬਾਹਰ ਦੀ ਤਨਖਾਹਾਂ ਵੀ ਅੱਛੀਆਂ ਸੀ, ਅਤੇ ਇੱਕ ਬੜਾ ਟ੍ਰੇਨ ਚੱਲਿਆ ਸਾ, ਭੈਣ ਚਾਲ ਜੀ ਹੋਈ, ਫਲਾਣੇ ਦਾ ਪੁੱਤਰ ਬਾਹਰ ਆਇਆ ਅਤੇ ਮੈਂ ਵੀ ਜੁਲਾਂ। ਉਹਨਾਂ ਕਾਫੀ ਉਹਨਾਂ ਦੌਰਾਂ ਦੌਰ ਵਿੱਚ ਉਹਨਾਂ ਰੁਪਇਆ ਕਮਾਇਆ, ਅੱਛੀ ਗੱਲ ਸੀ, ਬਾਹਰਲੇ ਮੁਲਕਾਂ ਵਿੱਚ ਜੁਲ ਕੇ ਵਸੀਰ ਪਾਕਿਸਤਾਨੀ ਆਪਣੇ ਮੁਲਕ ਦੀ ਇਹ ਕੀ ਆਖਦੇ ਨੇ ਇਕਾਨਮੀ ਮਜ਼ਬੂਤ ਕਰਦੇ ਨੇ। ਅਤੇ ਇਸੀ ਫਿਰ ਦੌਰ ਵਿੱਚ ਉਹ ਕੱਚੇ ਮਕਾਨ ਫਿਰ ਪੱਕੇ ਹੋਣਾ ਸ਼ੁਰੂ ਹੋ ਗਏ, ਡੇਹੜੀਆਂ ਬਣਨੀਆਂ ਡੇਹੜੀਆਂ ਤਾਂ ਪਹਿਲੇ ਹੀ ਅਸੀਂ, ਫਿਰ ਬੰਗਲੇ ਆਫਨ ਜੀ, ਕਸਾ ਦਾ ਘਰ ਸੋਹਣਾ ਬਣ ਗਿਆ ਬੰਗਲਾ ਜੀ, ਫਲਾਣੇ ਦਾ ਕਾਰ ਹੈ ਜੀ, ਕੋਠੀ ਬਣ ਗਈ ਜੀ, ਕੋਠੀਆਂ ਦਾ ਬੜਾ ਰਿਵਾਜ ਸਾ, ਲੋਕਾਂ ਉਸ ਪਿੱਛਾ ਦੌੜ ਗਏ ਜੀ, ਉਹ ਕੰਮ ਕਰਨਾ ਸ਼ੁਰੂ ਹੋ ਗਏ, ਜਿੱਦਾਂ ਪੈਸਾ ਬਾਹਰੋਂ ਲੋਕਾਂ ਕਮਾ ਕੇ ਆਉਂਦਾ, ਉਹ ਕੱਚੇ ਮਕਾਨ ਢਾ ਕੇ ਪੱਕੇ ਮਕਾਨ ਬਣਾਉਣੇ ਸ਼ੁਰੂ ਹੋ ਗਏ, ਲੋਕਾਂ ਸ਼ਹਿਰਾਂ 'ਚੋਂ ਨਿਕਲ ਕੇ ਆਪਣੀਆਂ ਜ਼ਮੀਨਾਂ 'ਚੋਂ ਜਿੱਥਾ ਰੋਡ ਲੱਗਦਾ ਸਾ ਮਕਾਨ ਬਣਾਉਣੇ ਸ਼ੁਰੂ ਹੋ ਗਏ, ਪੈੜ ਚਾਲ ਸ਼ੁਰੂ ਹੋ ਗਈ, ਇੱਕ ਤੋਂ ਇੱਕ ਮਕਾਨ ਬਣਨਾ ਸ਼ੁਰੂ ਹੋ ਗਿਆ। ਫਿਰ ਉਹ 1991-94 ਵਿੱਚ ਜੀ ਪ੍ਰਾਈਵੇਟ ਸਕੂਲਾਂ ਦਾ ਇੱਕ ਦੌਰ ਆਇਆ ਜੀ, ਇੱਕ ਦੋ ਸਕੂਲ ਕਾਮਯਾਬ ਹੋਏ ਅਤੇ ਬਾਕੀ ਲੈਣ ਲੱਗੇ ਜੀ, ਗਲੀ ਮਾਲਿਆ ਮੇ ਪ੍ਰਾਈਵੇਟ ਸਕੂਲ, ਪੁਰਾਣੀ ਜਿਹਾ ਹੀ ਨਾਂ ਉਹਨਾਂ ਨਾਂ ਹੀ ਨਾ ਥਾ ਵੈ ਕੋਈ, ਕਸਾ ਬੱਚੇ ਦੇ ਨਾਂ ਰੱਖ ਕੇ ਦਾ, ਕਸਾ ਬੱਚੀ ਦੇ ਨਾਂ ਰੱਖ ਕੇ ਦਾ, ਕੋਈ ਅੰਗਰੇਜ਼ੀ ਨਾਂ ਰੱਖੇ ਦੇ, ਕੋਈ ਕਿਹੋ ਜਿਹੇ ਨਾਂ ਰੱਖੇ ਦੇ, ਔਰ ਦੜਾ ਦੜ ਸਕੂਲ, ਇਹ ਜਿਹੇ ਸਕੂਲ ਵੀ ਮੈਂ ਦੇਖਣ, ਦਿਹਾੜੀ ਸਕੂਲ ਤਾਂ ਰਾਤੀਓਂ ਘਰ ਅਸੀਂ ਫਰਨੀਚਰ ਸਾਰਾ ਬੈਂਚ ਕਲੋਜ਼ ਕਰਕੇ ਤਾਂ ਰਾਤੀਓਂ ਤਾਂ ਸਹਿੰਦੇ ਅਸੀਂ, ਅੱਛੀ ਗੱਲ ਸੀ, ਪ੍ਰਾਈਵੇਟ ਲੋਕਾਂ ਨੂੰ ਜਾਬ ਵੀ ਮਿਲਿਆ, ਇੱਕ ਲੋਕਾਂ ਜਾਬ ਆਪਰਟਿਵ ਬੱਚਿਆਂ ਸਹੂਲਤ ਮਿਲੀ ਹੈ, ਗੌਰਮੈਂਟ ਸਕੂਲਾਂ ਤਾਂ ਫਿਰ ਜ਼ਵਾਲ ਆ ਗਿਆ, ਉਹਨਾਂ ਮਿਹਨਤ ਨਾ ਕੀਤੀ। ਪਹਿਲੇ ਗੌਰਮੈਂਟ ਸਕੂਲ ਵਿੱਚ ਬੱਚੇ ਬੜੀ ਮਿਹਨਤ ਕਰਦੇ ਸੀ, ਅਸੀਂ ਵੀ ਪੜ੍ਹੇ ਹਾਂ ਗੌਰਮੈਂਟ ਸਕੂਲਾਂ ਵਿੱਚ, ਅਤੇ ਉਸ ਵੇਲੇ ਟ੍ਰੇਨ ਦਾ ਸਾ ਇਹ ਪ੍ਰਾਈਵੇਟ ਸਕੂਲ ਜਦੋਂ ਦੇ ਆਏ ਤਾਂ ਬਸ ਉਹ ਗੌਰਮੈਂਟ ਸਕੂਲਾਂ ਹੁਣ ਵੀ ਹੈ ਪੜ੍ਹਦੇ ਨੇ, ਲੇਕਿਨ ਹੁਣ ਫਿਰ ਇਨਸ਼ਾਅੱਲਾ ਇਹ ਦੌਰ ਆ ਰਿਹਾ ਗੌਰਮੈਂਟ ਸਕੂਲਾਂ ਦਾ, ਪ੍ਰਾਈਵੇਟ ਸਕੂਲ ਜਿਹੜੇ ਨਾ ਉਹ ਤਾਂ ਲੁੱਟ ਮਾਰੇ, ਕਾਰੋਬਾਰ ਬਣ ਗਿਆ ਨਾ, ਇੱਕ ਮਾਫੀਆ ਬਣ ਗਿਆ। ਜਦੋਂ ਤੁਸੀਂ ਆਪਣਾ ਟਰੈਕ 'ਤੇ 800 ਮਕਸਦ 800 ਦੌਲਤ ਕਮਾਉਣ ਦੀ ਬਸ ਜੁਲਸੋ, ਤਾਂ ਫਿਰ ਤੁਸਾਂ ਤੋਂ ਸਵਾਲ ਹੈ, ਔਰ ਆਉਂਦਾ ਸਵਾਲ ਤਾਂ ਹੁਣ ਆ ਗਿਆ। ਫਿਰ ਜੀ ਇਹ 2020 ਤੱਕ CNG ਲਾਉਣਾ ਦਾ ਸ਼ੁਰੂ, ਪ੍ਰਾਈਵੇਟ ਮਿਲਾਂ, ਫਲੋਰ ਮਿਲਾਂ, ਫਲਾਣੇ ਦੀਆਂ ਮਿਲਾਂ, ਜਿਸ ਕੋਲ ਪੈਸਾ ਸਾ ਫਲਾਣੇ ਦੀ ਮਿਲ ਤੇ, ਫਲਾਣੇ ਦੀ ਆਟੇ ਦੀ ਮਿਲ ਤੇ, ਫਲਾਣੀ ਫਲੋਰ ਮਿਲ ਤੇ, ਨਾ ਉਹਨਾਂ ਦੇ ਨਾਂ ਵੀ ਹੈ ਜੀ, ਸੰਘੇ ਪਾਰਸ ਤੇ ਕਾਗਾਨ ਫਲੋਰ ਮਿਲ ਤੇ, ਸਿਰਨ ਮਿਲ ਤੇ, ਫਲਾਣੀ ਮਿਲ ਤੇ, ਮਨਸਹਿਰਾ ਫਲੋਰ ਮਿਲ ਤੇ, ਜਿਸ ਬੜੇ ਬੜੇ ਸਰਮਾਏਦਾਰ ਜਿਹਨਾਂ ਰੁਪਏ ਕਮਾਏ ਦੇ ਜਿਹਨਾਂ ਕੋਲ ਸੀ, ਉਹਨਾਂ ਮਿਲਾਂ ਲਾਉਣੀ ਸ਼ੁਰੂ ਕਰਦੀਆਂ, ਦੌਰ ਆ ਗਈਆਂ ਉਹ ਵੀ ਬੰਦ ਹੋ ਗਈਆਂ, ਹੁਣ ਥੋੜ੍ਹਾ ਜਿਹਾ ਕੋਈ ਹੈ ਕੋਈ ਚੱਲਦੀਆਂ ਕੋਈ ਨਹੀਂ, ਕੋਈ ਬੰਦ ਪਏ ਗਈਆਂ। ਫਿਰ ਜੀ CNG ਮੁਸ਼ਰਫ ਸਾਹਿਬ ਆਏ, ਉਸ ਤੋਂ ਬਾਅਦ ਜਨਾਬ ਸੂਈ ਗੈਸ ਜ਼ਿਲ੍ਹੇ ਇਸ ਇਲਾਕੇ 'ਚ ਆਈ, CNG ਜਿਹੜੇ ਹੋ ਗਈ, ਲੋਕਾਂ CNG ਲਾਉਣੇ ਸ਼ੁਰੂ ਕਰ ਛੋੜੇ, ਜਾਈ ਜਾਈ CNG, ਔਰ ਇਤਨੇ CNG ਬਣੇ, ਇਤਨੇ ਲਾਇਸੈਂਸ ਮਿਲੇ, ਜ਼ਿਲ੍ਹੇ ਅਬਟਾਬਾਦ ਵਿੱਚ ਉਹ ਅਲੀ ਅਫਜ਼ਲ ਜਦੂਨ ਵਜ਼ੀਰ ਆਇਲ ਪੈਟਰੋਲੀਅਮ, ਉਸ ਬੜੇ ਲਾਇਸੈਂਸ ਦਿੱਤੇ ਨਜ਼ਾਰੇ ਵਿੱਚ, ਮੁੱਝ ਜ਼ਿਆਦਾ CNG ਬਣੀਆਂ ਜਿੱਥੇ ਜਿੱਥੇ ਗੈਸ, ਜੋ ਹੁਣ ਵੀ ਚੱਲਦੀਆਂ ਨੇ ਉਹ CNG, ਕੋਈ ਬੰਦ ਹੈ ਕੋਈ ਚੱਲਦੀਆਂ, ਲੇਕਿਨ ਕੰਪਟੀਸ਼ਨ ਹੈ, ਭੇੜ ਚਾਲ ਹੈ ਨਾ, ਇੱਕ ਦੋ ਬਣਦੀਆਂ ਪਿਛਾ ਚਾਰੇ ਹੋਰ ਲਾਉਣੇ ਸ਼ੁਰੂ ਹੋ ਗਏ, ਮੈਂ ਸਹੀ ਆਖਦਾ ਨਾ। ਫਿਰ ਹੁਣ ਫਿਰ ਇਸ ਤੋਂ ਬਾਅਦ ਅੱਜ ਤੋਂ 10 ਸਾਲ ਪਹਿਲੇ ਜ਼ਲਜ਼ਲੇ ਤੋਂ ਬਾਅਦ ਇੱਕ ਨਵਾਂ ਕੰਮ ਸ਼ੁਰੂ ਹੋਇਆ ਜੀ, ਪ੍ਰਾਪਰਟੀ ਡੀਲਰ ਜੀ, ਇਹ ਰੀਅਲ ਸਟੇਟ, ਜਿਹੜਾ ਨਹੀਂ ਰੋਸੇ ਦਾ ਉਹ ਹੀ ਪ੍ਰਾਪਰਟੀ ਡੀਲਰ, ਜਿਹੜਾ ਨਹੀਂ ਉਹ ਜੀ ਇਹ ਪ੍ਰਾਪਰਟੀ ਡੀਲਰ, ਜਾਈ ਜਾਈ ਦਫ਼ਤਰ ਬਣਾਏ ਦੇਣ।
ਲੋਕਾਂ ਆਪਣੀ ਹੁਣ ਅੱਜ ਕੱਲ੍ਹ ਲੋਕ ਟਾਊਨ ਬਣਾ ਰਹੇ ਨੇ, ਰੀਅਲ ਸਟੇਟ ਪਰ ਸ਼ਹਿਰਾਂ ਦੇ ਸ਼ਹਿਰ ਆਬਾਦ ਕਰ ਛੋੜੇ ਨੇ, ਪਰ ਜ਼ਮੀਨਾਂ ਆਉਣੇ ਪੌਣੇ ਖਰੀਦ ਕੇ ਵਿੱਚ ਸੜਕਾਂ ਕੱਢ ਕੇ ਲੋਕਾਂ ਪਲਾਟਿੰਗ ਕਰਕੇ ਅਤੇ ਵੇਚ ਬਟਾ ਕੇ ਅਤੇ ਜ਼ਮੀਨਾਂ ਸਾਰੀਆਂ ਖਤਮ ਕਰ ਛੋੜੀਆਂ। ਹੁਣ ਇਹ ਕੰਮ ਗਰਾਵਾਂ ਤੱਕ ਫੈਲ ਗਿਆ, ਸ਼ਹਿਰਾਂ ਵਿੱਚ ਜਾ ਨਹੀਂ ਰਹੀ, ਪਰ ਲੋਕ ਕਹਿੰਦੇ ਨੇ ਗਰਾਵਾਂ ਵੀ ਪੌਣੇ ਪੌਣੇ ਕਹਿਣ ਕੇ ਪੱਧਰੀਆਂ ਕਰਕੇ ਅਤੇ ਅੱਗਾਂ ਪਲਾਟਿੰਗ ਕਰਕੇ ਵੇਚਦੇ ਨੇ। ਇਹ ਹੈ ਕਾਰੋਬਾਰ ਇਸ ਵੇਲੇ ਬੜੇ ਟਾਪ 'ਤੇ ਹੈ। ਹੁਣ ਇਸ ਦਾ ਵੀ ਲੱਗਣ ਵਾਲਾ ਹੈ ਸੁਪਰੀਮ ਕੋਰਟ 'ਤੇ, ਇਨਸ਼ਾਅੱਲਾ ਇਸ ਦਾ ਜ਼ਵਾਲ ਆਉਣ ਵਾਲਾ, ਔਰ ਸੁਪਰੀਮ ਕੋਰਟ ਇਸ ਦਾ ਐਕਸ਼ਨ ਕੈਂਸੀ, ਕਿਉਂਕਿ ਜ਼ਰੀ ਜ਼ਮੀਨ 'ਤੇ ਰਹੀ ਨਹੀਂ, ਛੋੜੀ ਨਹੀਂ ਨਾ, ਇਹਨਾਂ ਬਾਗ ਕੱਪ ਕੇ ਪਰ ਟਾਊਨ ਬਣਾ ਛੋੜੇ, ਜ਼ਰੀ ਜ਼ਮੀਨਾਂ 'ਤੇ ਟਾਊਨ ਬਣਾ ਛੋੜੇ। ਤੁਸੀਂ ਕੱਲ੍ਹ ਖਾ ਸੋ ਕੇ ਰਹਿਣਾ ਨਹੀਂ ਹੈ, ਬਾਕੀ ਖਾਣਾ ਛਾਣਾ ਕੁਝ ਵੀ ਨਹੀਂ, ਪਲੈਨਿੰਗ ਕਰੋ, ਤੁਸੀਂ ਬੰਜਰ ਜ਼ਮੀਨਾਂ 'ਤੇ ਬਣਾਓ, ਪਹਾੜੀਆਂ 'ਤੇ ਬਣਾਓ ਆਬਾਦੀ, ਉੱਥੇ ਸਹੂਲਤਾਂ ਪਹੁੰਚਾਓ। ਇਹ ਨਹੀਂ ਕਿ ਜਿਹੜੀ ਜ਼ਰੀ ਜ਼ਮੀਨ ਹੈ ਉਹ ਕਹਿੰਦੇ ਉੱਥੇ ਵਿੱਚ, ਹੁਣ ਆਪ ਲੋਕ ਲੱਗ ਗਏ ਜਿਹੜੇ ਕਰਾਚੀ ਲਾਹੌਰ ਇੱਥੋਂ ਗਏ ਦੇਣ, ਗ੍ਰਾਂ 'ਚੋਂ ਬਾਹਰ ਗਏ ਆਦਮ, ਚਲੋ ਜੀ ਗ੍ਰਾਂ ਦੀ ਜ਼ਮੀਨ ਵੇਚੋ, ਪਲਾਟਿੰਗ ਕਰੋ ਅਤੇ ਵੇਚੋ। ਅੱਜ ਕੱਲ੍ਹ ਇਹ ਕੰਮ ਲੱਗੇ ਤੇ ਜਿਹੜਾ ਇਹ ਅੱਛਾ ਨਹੀਂ, ਆਪਣੇ ਦਾਦੇ ਪੀਓ ਦੀ ਜ਼ਮੀਨਾਂ ਵੇਚਣੀਆਂ ਸ਼ੁਰੂ ਹੋ ਗਈਆਂ, ਬਾਅਦ ਵੀ ਉਹ ਮੰਝ ਮਾਰ ਸਨ। ਅਤੇ ਅੱਜ ਕੱਲ੍ਹ ਇਹਨਾਂ ਦਿਹਾੜਿਆਂ ਸ਼ਾਦੀ ਹਾਲਾਂ ਦਾ ਬੜਾ ਜ਼ੋਰ ਹੈ, ਤੁਸੀਂ ਪਤਾ ਨਾ ਜਿਸ ਸ਼ਹਿਰ ਵਿੱਚ ਦੇਖੋ ਸ਼ਾਦੀ ਹਾਲ ਜੀ, ਹੁਣ ਸੈਨਮੈਂ ਜਾਈ ਸ਼ਾਦੀ ਹਾਲ ਸ਼ੁਰੂ ਹੋ ਗਏ, ਨਾ ਹੀ ਨਹੀਂ ਥਾਂ ਦੇ ਕਿਹੜਾ ਜੀ ਫਲਾਣਾ ਆਸ਼ਿਆਨਾ ਜੀ, ਕਿਹੜਾ ਜੀ ਰਾਜ ਸਮਾਜ ਜੀ, ਕਿਹੜਾ ਜੀ ਨੂਰਾਨੀ ਜੀ, ਕਿਹੜਾ ਜੀ ਫਲਾਣਾ ਦਸਤੂਰ ਜੀ ਫਲਾਣਾ, ਉਹ ਮਨਸਰੇ ਵਿੱਚ ਬੇਤਾਸ਼ਾ ਕੋਈ ਸ਼ਾਦੀ ਹਾਲ ਬਣ ਗਏ ਬਾਈ। ਲੋਕ ਪਹਿਲੇ ਸ਼ਾਦੀਆਂ ਘਰਾਂ ਵਿੱਚ ਕਰਦੇ ਅਸੀਂ, ਆਵਨ ਸਾਰੇ ਪਿਆਜ਼ ਛਲੈ ਟਮਾਟਰ ਛਲੈ ਨਾਚ ਦੇਗਾਂ ਪਕਾਵੇ, ਖੱਟਾਂ ਢੋਣ ਬਿਸਤਰੇ ਆਣੋ, ਲੋਕਾਂ ਬਰਾਂਡਿਆਂ ਮੇ ਰੋਟੀਆਂ ਖਵਾ ਲਣ, ਤਾਲਾ ਬਿਠਾਲ ਕੇ ਦਸਤਰਖਾਨ ਬਹਿ ਕੇ ਖਵਾ ਲਣ, ਬੜਾ ਇਤਫਾਕ ਹੁੰਦਾ ਸੀ। ਪਹਿਲੇ ਖੱਟਾਂ ਦਾ ਖਾਂਦੇ ਅਸੀਂ ਚਾਰ ਚਾਰ, ਜਿਹੜਾ ਅਸੀਂ ਨਿੱਕੇ ਅਸੀਂ ਚੌਕੀ ਬਣਾ ਕੇ ਚਾਰ ਆਦਮੀ ਉਹ ਅਸੀਂ ਪਾਵਨ ਦੇ ਖਾਣ 'ਤੇ ਬੜੀ ਮੁਹੱਬਤ ਹੁੰਦੀ ਅਸੀਂ। ਹੁਣ ਉਹ ਗੱਲ ਨਹੀਂ, ਹੁਣ ਜੀ ਕੌਣ ਆ ਘਰਾਂ ਵਿੱਚ ਮਹਿਮਾਨਾਂ ਸੰਭਾਲਿਆ ਅਤੇ ਕੌਣ ਗੰਦ ਕਰਿਆ ਅਤੇ ਟੱਕੇ ਟੁੱਕੇ ਦੇ ਸਾਫ਼ ਕੱਪੜੇ ਲਾਏ ਦੇ, ਜੁਲ ਕੇ ਸ਼ਾਦੀ ਹਾਲ ਵਿੱਚ ਖਲ ਜਾਂਦੇ, ਅੱਛੀ ਗੱਲ ਹੈ। ਅਸੀਂ ਵੀ ਇਸ ਬਿਹਤਰ ਸਮਝਦੇ ਹਾਂ, ਇੱਥੇ ਨਾ ਹੀ ਵੀ ਖਾਫੇਗੀ ਕਰਦੇ ਅਸੀਂ ਤਾਂ ਦੂਏ ਤਰੀਏ ਵੀ ਅੱਗਾ ਪਿੱਛਾ ਨਖਰੇ ਟਖਰੇ ਉਹਨਾਂ ਦੇ ਆਉਂਦੇ ਅਸੀਂ, ਤਾਂ ਵਿਚਾਰਾ ਉਹ ਜਿਹੜਾ ਜਿਸ ਦੀ ਸ਼ਾਦੀ ਜਾਂ ਉਸ ਦਾ ਪੇ ਜਾਂ ਉਸ ਦਾ ਬੜਾ ਪ੍ਰੋ ਪਾਗਲ ਹੋ ਜਾਂਦੇ ਅਸੀਂ, ਕੁਰਸੀਆਂ ਘੱਟ ਗਈਆਂ ਤਾਂ ਫਲਾਣ ਹੋ ਗਿਆ ਅਤੇ ਭਾਂਡੇ ਨਹੀਂ ਅਤੇ ਇਹ ਸੁੱਕੇ ਕਰੋ ਅਤੇ ਉਹ ਕਰੋ, ਛੇ ਦਿਨ ਤਾਂ ਥਕਾਵਟ ਇੰਨਾ ਲੈਂਦੀ ਅਸੀਂ। ਹੁਣ ਸ਼ਾਦੀ ਹਾਲ ਵਿੱਚ ਬੁੱਕ ਕੀਤਾ ਜੀ, ਆਇਆ ਜਿਸ ਪਾਦਾ ਖਾਇਆ ਤਾਂ ਅੱਗੇ ਆਇਆ ਸਾ ਮੱਗ ਬੋਟੀ ਨਹੀਂ ਮਿਲੀ ਅਤੇ ਮੱਗ ਫਲਾਣੀ ਸ਼ਾਇ ਨਹੀਂ ਮਿਲੀ ਅਤੇ ਫਲਾਣੇ ਕਿ ਖੱਟਾ ਤਾਂ ਖਵਾ ਲਿਆ ਅਤੇ ਮੱਗ ਤਲਾ ਖਵਾ ਲਿਆ ਅਤੇ ਫਲਾਣੇ ਅੰਦਰ ਬੈਠ ਕੇ ਵੀ ਖਵਾ ਲਿਆ ਅਤੇ ਮੱਗ ਇੱਧਰ ਖਵਾ ਲਿਆ, ਇਹ ਗੱਲ ਅਸੀਂ ਨਾ ਬਿਲਕੁਲ ਹੋਈ ਹੈ। ਕਸਕ ਆਦਮੀ ਇਹ ਦਿੰਦਾ ਦਿੰਦੇ ਕਸਕ ਨਹੀਂ ਦਿੰਦੇ, ਕੋਈ ਇਹ ਜਿਹਾ ਆਦਮੀ ਹੈ ਉਸ ਅੰਦਰ ਉਹ ਮਹਿਮਾਨ ਜਿਹੜੇ ਬਾਹਰੋਂ ਆਉਂਦੇ ਨੇ ਉਸ ਗਲਾ ਦਾ ਕਮਰੇ ਬਿਠਾਲ ਕੇ ਖਵਾਲਦੇ, ਲੇਕਿਨ ਇਹ ਗ੍ਰਾਮ ਵਿੱਚ ਇਹ ਚੀਜ਼ ਖਤਮ ਹੋ ਰਹੀ ਹੈ। ਸ਼ਾਦੀ ਹਾਲ ਵੀ ਠੀਕ ਹੈ, ਮਹਿਮਾਨ ਹੈ, ਵੀ ਆਈ ਪੀ ਹੈ, ਨਿੱਕਾ ਬੜਾ ਦਿਹਾਤੀ ਹੈ, ਸ਼ਹਿਰੀ ਹੈ, ਇੱਜ਼ਤਦਾਰ ਹੈ, ਜੋ ਵੀ ਹੈ ਉਹ ਜਿਹੜਾ ਆ ਗਿਆ ਆਪਣੇ ਵਿਆਹ ਜੁਲਾ ਸ਼ਾਦੀ ਹਾਲ ਵਿੱਚ ਤੋਂ ਖਾਵੇ ਜਿੱਦਾਂ ਖਾ ਹੈ, ਇਹ ਬਹੁਤ ਅੱਛੀ ਗੱਲ ਹੈ। ਮੈਂ ਤਾਂ ਸਿਆਗ ਵਿੱਚ ਹਾਂ ਅਤੇ ਭਰਾਓ ਇਸ ਦੀਆਂ ਜਿਹੜੀਆਂ ਇਹ ਰਵਾਇਤਾਂ ਇਹ ਅਸੀਂ ਕਿਸ ਨਾਲ ਕਰਦੇ ਹਾਂ, ਭੇੜ ਚਾਲ। ਇੱਕ ਸ਼ਾਦੀ ਹਾਲ ਕਮਯਾਬ ਹੋ ਗਿਆ, ਪਿੱਛੇ ਹੋਰ ਬਣਨੇ ਸ਼ੁਰੂ ਹੋ ਗਏ, ਹੋਰ ਬਣਨੇ ਲੱਗੇ ਨੇ, ਹੋਟਲਾਂ ਦਾ ਕੰਪੀਟੀਸ਼ਨ ਸ਼ੁਰੂ ਹੋ ਗਿਆ ਜੀ, ਇਹ ਪੂਰੇ ਹੋਟਲਾਂ ਤਾਂ ਆਟੋ ਲਈ ਆਏ ਨੇ ਇਸ ਰੋਡ ਦਾ, ਕਗਾਨ ਰੋਡ ਦਾ। ਪਹਿਲੇ ਸ਼ਹਿਰਾਂ ਵਿੱਚ ਕੋਈ ਆਟੋ ਲਾ ਸੀ, ਮਨਸਰੇ ਸ਼ਹਿਰ ਵਿੱਚ ਕੋਈ ਨਾਮੀ ਗ੍ਰਾਮੀ ਆਟੋ ਲਾ ਸੀ, ਏਰੋਮ ਆਟੋ ਲਾ ਸਾਹਿਬ, ਜ਼ਮਜ਼ਮ ਆਟੋ ਲਾ ਸਾਹਿਬ, ਮਨਸਰਾ ਆਟੋ ਲਾ ਦਾ ਸੀ, ਇਸ ਵਕਤ ਪੰਜ ਛੇ ਦੋ ਤਰੇ ਆਟੋ ਲਾ ਮਸ਼ਹੂਰ ਅਸੀਂ। ਹੁਣ ਤਾਂ ਜੀ ਮੁਕਾਬਲਾ, ਹੁਣ ਤਾਂ ਜੀ ਫਲਾਣਾ ਕਾ ਖਾ ਗਿਆ ਕਮਾ ਗਿਆ ਅਤੇ ਮੈਂ ਰਹਿ ਗਿਆ, ਨਾ ਮੈਂ ਹਰ ਕਿਸਮ ਜਾਈਦੀ ਆਟੋ ਲਈ ਆਟੋ ਲੈ, ਔਰ ਇਸ ਕਗਾਨ ਰੋਡ 'ਤੇ ਚਲੋ ਤਾਂ ਪਰ ਜਾਈ ਜਾਈ ਹੋਟਲ ਬਾਈ ਕਿਤਨੇ ਕੁ ਤੁਸੀਂ ਲੋਕ ਜੁਲ ਸਨ, ਕਿਹੜੇ ਕਿਹੜੇ ਹੋਟਲਾਂ ਜੁਲੋ। ਫਿਰ ਇੱਕ ਹੋਰ ਅੱਜ ਕੱਲ੍ਹ ਆ ਜੀ ਫਲਾਣਾ ਕੋਟਾ ਹੋਟਲ ਤਾਂ ਫਲਾਣਾ ਕੋਟਾ ਹੋਟਲ ਤਾਂ ਫਲਾਣਾ, ਜਾਈ ਜਾਈ ਜਾ ਦੇਵੋ ਤਾਂ ਕੋਟਾ ਹੋਟਲ, ਉਹ ਕੋਟੇ ਛੋਟੇ ਵਾਲੇ ਨਹੀਂ, ਇਹੀ ਅਖਵਾਨੀ ਹੈ। ਬੜਾ ਤਵਾ ਰੱਖਿਆ ਪਰਾਠਾ ਬਹੁਤਾ ਬਣਾਇਆ ਅਤੇ ਚਾਹ ਜੀ ਉਹ ਕੱਪਾਂ ਵੀ ਦਿੱਤੀ ਤੀ, ਇਹ ਕੋਟਾ ਹੋਟਲ ਹੈ ਨਹੀਂ, ਕੋਟਾ ਹੋਟਲ ਨਹੀਂ, ਕੋਟੇ ਵਾਲੇ ਇਤਨੇ ਫਾਰਗ ਨਹੀਂ, ਨਾ ਇਤਨਾ ਬਿਜ਼ਨਸ, ਉਹ ਇੱਥੇ ਘਰ ਰੱਖ ਦਿੰਦੇ ਨਾ ਜੋਲਾ, ਇਹੀ ਦੋ ਨੰਬਰ ਹੀ ਹੈ। ਇਸ ਤੋਂ ਪਹਿਲੇ ਸ਼ਾਹਜੀ ਹੋਟਲ ਦਾ ਬੜਾ ਟ੍ਰੇਨ ਦਾ ਸਾ ਬੜੀ ਮਸ਼ਹੂਰ ਅਸੀਂ ਦਾਲ ਆਏ ਹੋਏ,
ਸ਼ਾਹ ਸਾਹਿਬ ਦਾ ਜਿਹੜਾ ਹੋਟਲ ਆ ਸਾ ਨਾ ਉਹ ਤਾਂ ਗਲੇ ਵਿੱਚ ਉਹ ਗਾਜ਼ੀਕੋਟ ਤਾਂ ਬੜਾ ਮਸ਼ਹੂਰ ਆ ਸਾ ਤਾਂ ਹੁਣ ਕਈ ਸ਼ਾਹੀ ਹੋਟਲ ਬਣ ਗਏ। ਦੇਖਾ ਦੇਖੀ ਭੈਣ ਚਾਲ ਇੱਕ ਹੀ ਚੀਜ਼ਾਂ ਦਾ ਨਾਂ ਤਾਂ ਕਈ ਬ੍ਰਾਂਡ ਬਣ ਗਏ ਕਈ ਨਾ ਹੋ ਗਏ। ਹੁਣ ਨਾ ਉਹ ਮਿਆਰ ਰਹੇ ਅਤੇ ਨਾ ਉਹ ਗੱਲਾਂ ਰਹੀਆਂ ਅਤੇ ਹੁਣ ਬਸ ਲੁੱਟ ਮਾਰੀ ਹੈ ਖਾਓ ਪੈਸੇ ਕਮਾਓ। ਪਹਿਲੇ ਕੁਝ ਉਹ ਸ਼ਾਹੀ ਦਾ ਹੋਟਲ ਹੁੰਦਾ ਸਾ ਉੱਥੋਂ ਬੜੇ ਬੜੇ ਲੋਕ ਆ ਕੇ ਖਾਂਦੇ ਸਾ ਦਾਲ ਗੋਸ਼ਤ। ਦਾਲ ਗੋਸ਼ਤ ਬੜਾ ਮਸ਼ਹੂਰ ਹੁੰਦਾ ਸਾ ਨਾ ਅਤੇ ਲੋਕ ਆਵਣ ਦੂਰੋਂ ਦੂਰੋਂ ਮੁਜ਼ੱਫਰਬਾਦ ਤੋਂ ਲੋਕ ਆਵਣ ਬੜੇ ਦੂਰੋਂ ਗਿਲਗਿਤ ਤੋਂ ਲੋਕ ਆਵਣ ਪੰਜਾਬ ਤੋਂ ਆਵਣ ਉੱਥੋਂ ਖਾਵਣ ਦੇ ਨਾਲ ਵੀ ਖੜਨ। ਉਹ ਮਿਆਰ ਟੈਸਟੀ ਟੇਸਟ ਉਹ ਨਹੀਂ ਰਿਹਾ ਹੁਣ ਜਿੱਥਾ ਨਹੀਂ ਹੈ। ਸ਼ਾਹੀ ਹੋਟਲ ਹੈਗੀ ਫਲਾਣਾ ਸ਼ਾਹੀ ਹੋਟਲ ਠੀਕ ਹੈ ਹੋਟਲਿੰਗ ਕਰੋ ਕੰਪਟੀਸ਼ਨ ਵੀ ਹੋਵੇ ਲੋਕਾਂ ਕੋ ਮਿਆਰੀ ਚੀਜ਼ ਮਿਲੇ ਅਤੇ ਤਾਂ ਜੁਲ ਕੇ ਕੰਮ ਹੋ ਸੀ। ਅਤੇ ਨਾਜ਼ਰੀ ਨੇ ਇਸ ਦੀਆਂ ਆਦਤਾਂ ਫਿਰ ਇੱਕ ਦੋ ਰਹਿ ਉਹ ਸੁਜ਼ੂਕੀ ਫਲਾਣੇ ਸੁਜ਼ੂਕੀ ਚੱਕ ਦੀ ਫਲਾਣੇ ਸੁਜ਼ੂਕੀ ਮੈਂ ਦੜਾ ਦੜ ਸੁਜ਼ੂਕੀਆਂ ਦੀ ਸਵਾਰੀਆਂ ਬਿਠਾਉਂਦੇ ਫਿਰ ਟੈਕਸੀ ਆ ਗਈ ਯੈਲੋ ਕੈਬ ਜਲਕਾਰ ਲੱਗ ਗਿਆ ਜੀ ਫਿਰ ਪੀਲੀ ਕਾਲੀ ਟੈਕਸੀ ਆ ਗਈ। ਅੱਛਾ ਹੈ ਇਹ ਜ਼ਰਾ ਅੱਛੀ ਬਾਇਜ਼ਤ ਸਵਾਰੀ ਹੋ ਗਈ ਪਹਿਲਾਂ ਸੁਜ਼ੂਕੀਆਂ ਮੇਰੇ ਧੱਕੇ ਖਾਂਦੇ ਸੀ ਲੋਕ ਸਵਾਰੀ ਵਾਲੇ ਸੁਜ਼ੂਕੀ ਪਿੰਡੀ ਵਿੱਚ ਹੁਣ ਵੀ ਚੱਲਦੀਆਂ ਬਾਜ਼ ਇਲਾਕਿਆਂ ਵਿੱਚ ਲੇਕਿਨ ਟੈਕਸੀ ਅੱਛੀ ਹੈ ਹੁਣ ਕੈਰੀ ਹੈ ਬਾਇਜ਼ਤ ਹੈ ਥੋੜ੍ਹਾ ਆਰਾਮ ਨਾਲ ਇਜ਼ੀ ਹੋ ਕੇ ਲੋਕ ਜਾਂਦੇ ਔਰ ਟੈਕਸੀ ਬੜੀ ਅੱਛੀ ਹੈ। ਹੁਣ ਇਲੈਕਟ੍ਰਿਕ ਮੋਟਰਾਂ ਆ ਰਹੀਆਂ ਹੋਰ ਕਈ ਕਈ ਸ਼ਾਇਦ ਤਬਦੀਲੀਆਂ ਆ ਰਹੀਆਂ ਅਤੇ ਨਾਜ਼ਰੀਨ ਇਹ ਬੜੀਆਂ ਗੱਲਾਂ ਅਸੀਂ ਗੱਲਾਂ ਅੱਛੀਆਂ ਗੱਲਾਂ ਮੈਂ ਕੀਤੀਆਂ ਮਾੜੀਆਂ ਤਾਂ ਨਹੀਂ ਕੀਤੀਆਂ ਨਾ ਅਸਾਂ ਵਿੱਚ ਇਹ ਚੀਜ਼ਾਂ ਹੈ ਨਾ ਅਸਾਂ ਰੀਸਾਂ ਹੈ ਇਹ ਅਸਾਂ ਵਿੱਚ ਉਹ ਇਹ ਕਿਆ ਆਖਦੇ ਨੇ ਇਹ ਭੈਣ ਚਾਲ ਹੈ। ਇੱਕ ਹੋਰ ਭੈਣ ਚਾਲ ਮੈਂ ਤੁਹਾਨੂੰ ਦੱਸਾਂ ਮੈਂ ਹਕੀਕਤ ਦੀ ਗੱਲ ਕਰਾਂ ਗ੍ਰਾਮਾਂ 'ਚੋਂ ਸਾਰੇ ਸ਼ਹਿਰਾਂ ਵਿੱਚ ਆ ਗਏ ਨੇ ਰੂਟੀਨ ਬਣ ਗਈ ਕਿ ਜੀ ਬੱਚਿਆਂ ਵਾਸਤੇ ਆਇਆ ਜੀ ਗ੍ਰਾਂ 'ਚ ਉੱਥੋਂ ਮਕਾਨ ਬੰਦ ਕਰਕੇ ਸ਼ਹਿਰਾਂ ਵਿੱਚ ਕਿਰਾਏ 'ਤੇ ਰਹਿੰਦੇ ਫਿਰ ਉੱਥਾਂ ਸ਼ਹਿਰਾਂ ਵਿੱਚ ਪਲਾਟ ਕਹਿਣ ਕੇ ਮਕਾਨ 'ਚ ਆ ਕੇ ਤਾਂ ਗ੍ਰਾਂ ਉਹ ਜੁੜ ਗਏ ਜੀ। ਉੱਥੋਂ ਪਿੱਛੇ ਕੋਈ ਰਿਸ਼ਤੇਦਾਰ ਆਏ ਦੋ ਦੜੇ ਰਹੇ ਗੈਸ ਬਲਦੀ ਦੇਖੀ ਹੋਏ ਤਾਂ ਬੜੇ ਮਜ਼ੇ ਵਿੱਚ ਹਨ ਭਾਈ ਇਹ ਮਜ਼ੇ ਕਰਦੀ ਹੈ ਗੈਸ 'ਤੇ ਟੁਕੜਾ ਪਕਾਉਂਦੇ ਇਹ ਨਾਲ ਸ਼ਹਿਰ ਹੈ ਇਹ ਸਾਰਾ ਬਾਜ਼ਾਰ ਹੈ ਇਹ ਨਹੀਂ ਪਤਾ ਉਹ ਕੀ ਆ ਰਹੇ ਨੇ। ਉਹ ਰਾਤੀਂ ਜੁਲਸੀ ਘਰ ਵਾਲੇ ਕੋਥੋਂ ਆਖਸੀ ਚੱਲ ਮਾਲ ਵੇਚ ਡੰਗਰ ਵੇਚ ਕੋਈ ਜ਼ਮੀਨ ਵੇਚ ਜੋ ਵੀ ਹੈ ਇੱਥੋਂ ਜੋ ਵੀ ਹੈ ਵੇਚ ਤੂੰ ਵੀ ਜੋ ਬਾਜ਼ਾਰਾਂ ਵਿੱਚ ਮਕਾਨ ਕਹਿੰਦੇ ਹੱਥਾਂ ਦਾ ਰਹਿੰਦੇ ਬੱਚੇ ਵੀ ਉੱਥੇ ਪੜ੍ਹ ਸਨ ਅਤੇ ਜਨਕਾਂ ਵੀ ਅਸੀਂ ਪ੍ਰਾਈਵੇਟ ਸਕੂਲਾਂ ਵਿੱਚ ਮਨਸਰ ਹੀ ਪੜ੍ਹਾ ਸਨ ਉਹ ਵੀ ਆ ਗਏ ਪਿੱਛੋਂ ਤ੍ਰੀਆ ਹੋਰ ਆ ਗਿਆ ਚੌਥਾ ਆ ਗਿਆ ਪੰਜ ਗ੍ਰਾਂ ਉਜੜ ਗਏ ਨੇ। ਦੇਖੋ ਨਾ ਮੈਂ ਕਿਤਨੇ ਗ੍ਰਾਂਵਾਂ ਦਾ ਨਾਂ ਕਹਿਣਾ ਆਖਦਾ ਸਾਰੇ ਗ੍ਰਾਂ ਤਕਰੀਬਨ ਲੋਕੋ ਖਾਲੀ ਕਰਕੇ ਦੜਾ ਗਏ ਸ਼ਹਿਰ ਫੈਲ ਗਏ ਉਹ ਹੁਣ ਦੇਖੋ ਕਿਸਾ ਗ੍ਰਾਮ ਵਿੱਚ ਚਲੋ ਤਾਂ ਤਾਲੇ ਲੱਗੇ ਦੇਣ ਜਾਂ ਉੱਥਾਂ ਕੋਈ ਉਹ ਬਾਹਰ ਦੇ ਲੋਕ ਆਏ ਦੇਣ ਕੁਸਤਾਨੀ ਹਨ ਕੋਈ ਬਾਹਰ ਦੇ ਜਿਹੜੇ ਮਾਈਗ੍ਰੇਸ਼ਨ ਤੋਂ ਬਾਕੀ ਆਦਮੀ ਉੱਥਾਂ ਦਾ ਕੋਈ ਵੀ ਨਹੀਂ ਜ਼ਮੀਨਾਂ ਛੜ ਪਏ ਸ਼ਹਿਰਾਂ ਵਿੱਚ ਫਿਰਦੇ ਸ਼ਹਿਰਾਂ ਵਿੱਚ ਰਹਿੰਦੇ ਖੁਸ਼ ਹਨ ਜੀ ਫਲਾਣਾ ਫਲਾਣੀ ਜਾਈ ਮਲਕਾਰ ਹੈ ਜੀ ਮੈਂ ਪਲਾਟ ਕਰ ਕਹਿਣ ਕੇ ਅਤੇ ਮੈਂ ਮਕਾਨ ਬਣਾਇਆ ਮੁੱਚ ਚੰਗਾ ਕੀਤੇ ਜੀ ਆਪਣਾ ਪਿੱਛੋਂ ਨਾ ਕਮਾਇਆ ਇਹ ਕਿਹਾ ਜਾ ਮੇਰਾ ਆਦਮੀ ਦੇਖਿਆ ਮੈਂ ਜਨਾਜ਼ੇ 'ਤੇ ਗਿਆ ਅਤੇ ਜਣੇ ਸੁਣ ਉੱਥੋਂ ਮਕਾਨ ਆਪਣਾ ਕਿਰਾਏ ਤਾਂ ਦੇ ਕੇ ਅਤੇ ਕੁਸਤਾਨੀਆਂ ਤਾਂ ਆਪ ਮਨਸਰ ਆ ਗਿਆ ਜਨਾਜ਼ਾ ਗਿਆ ਅਤੇ ਨਾ ਅੰਦਰ ਜੁਲਾ ਗਿਆ ਆਪਣੇ ਘਰ ਆ ਵੀ ਨਾ ਚੱਕਰ ਲਾਵਾ ਅਤੇ ਫਿਰ ਬੈਠਾ ਚੱਕਰ ਲਾਵਾ ਫਿਰ ਬੈਠਾ ਉਸ ਗਰਾਮ ਹੀ ਨਾ ਹੋਵੇ ਮੈਂ ਪੁੱਛਿਆ ਮਾਜ ਸਾਹਿਬ ਕੀ ਗੱਲ ਹੈ ਆ ਜਣੇ ਇਹ ਅੰਦਰ ਤਾਂ ਪਰਦਾ ਹੈ ਅਤੇ ਗੁਸਤਾਨੀ ਹੈ ਅਤੇ ਜੁਲਨਾ ਹੱਕਦਾ ਅਤੇ ਹੁਣ ਮੈਂ ਰਾਤੀ ਵੀ ਕਸਾਂ ਦੇ ਕਾਰ ਰਿਹਾ ਸਾ ਮੈਂ ਚੰਗਾ ਹੋਇਆ ਤੁਹਾਡੇ ਨਾਲ ਤੂੰ ਵੀ ਸ਼ਹਿਰਾਂ ਦੀ ਸ਼ੌਕ ਅਸੀਂ ਅਤੇ ਜੁਲ ਸ਼ਹਿਰਾਂ ਵੀ ਰਹਿ ਹੁਣ ਜਨਾਜ਼ਾ ਵੀ ਇੱਥੇ ਲੋਕਾਂ ਦੇ ਘਰ ਬੱਲੀ ਤਾਲਾ ਖਲੀਆਂ ਅਤੇ ਜੁਲ ਕੇ ਲੋਕਾਂ ਦੇ ਘਰ ਰਹੀ ਕਦੋਂ ਤੱਕ ਰਹਿ ਸੋ ਬਾਈ ਆਪਣਾ ਗ੍ਰਾਂ ਨਾ ਛੋੜੋ ਆਪਣੀ ਇੱਥੀਆਂ ਨਾ ਛੋੜੋ ਆਪਣਾ ਘਰ ਨਾ ਛੋੜੋ ਤੁਸੀਂ ਦੇਸ਼ ਪ੍ਰਦੇਸ਼ ਚਲੋ ਮਜ਼ਦੂਰੀ ਕਰੋ ਮਿਹਨਤ ਮਜ਼ਦੂਰੀ ਕਰੋ ਲੋਕ ਕਿੱਥਾ ਕਿੱਥਾ ਗਿਣ ਲੈ ਗਏ ਉਸ ਦੌਰ ਵਿੱਚ ਜ਼ਿਲ੍ਹੇ ਵਾਸਤੇ ਵਲਦੈਨ ਅਸੀਂ ਉਹਨਾਂ ਗ੍ਰਾਂ ਨਹੀਂ ਛੋੜੇ ਹਾਂ ਕੋਈ ਮਸਲਾ ਹੋ ਜਾਂਦਾ ਹੈ ਜਦੋਂ ਤੁਸੀਂ ਕਰੋ ਸੁਣੋ ਤਾਂ ਹਿਜਰਤ ਜੀ ਕਰਨੀ ਸੁਣੋ ਤਾਂ ਕਰੋ ਲੇਕਿਨ ਜਿੱਥੋਂ ਜਿੱਥਾ ਇਹ ਜੀ ਸਮਝੋ ਜਦੋਂ ਜਿੱਥਾ ਰਹਿਣਾ ਮੁਸ਼ਕਲ ਹੋ ਜਾਂਦਾ ਫਿਰ ਹਿਜਰਤ ਕਰੋ ਅਤੇ ਜਿੱਥਾ ਤੁਸੀਂ ਚੰਗੇ ਭਾਲੇ ਪਿੱਛਾ ਗ੍ਰਾਮ ਵਿੱਚ ਜ਼ਮੀਨਾਂ ਵੀ ਹੋਣ ਮਾਲ ਡੰਗਰ ਵੀ ਹੋਣ ਤੁਸਾਂ ਕਾਰੋਬਾਰ ਵੀ ਹੋਵੇ ਛੋੜ ਛਾੜ ਕੇ ਤੁਸੀਂ ਆ ਜਾਓ ਸ਼ਹਿਰ ਦੇ ਅਤੇ ਸ਼ਹਿਰ ਤਾਂ ਫਿਰ ਫੈਲਣਾ ਮਸਾਇਲ ਤਾਂ ਪੈਦਾ ਹੋਣੇ ਫਿਰ ਜੁਲਦੇ ਨੇ ਉੱਥੋਂ ਮਹੀਨੇ ਬਾਅਦ ਸ਼ਾਦੀਆਂ ਦਾ ਅਤੇ ਮਹਾਤਮਿਆਂ ਦਾ ਜੁਲਦੇ ਅਤੇ ਦੇਖਦੇ ਨੇ ਫਿਰ ਦੂਸਰੇ
ਇਹ ਖਫਾ ਨਾ ਹੋਇਓ ਮਾੜੀ ਗੱਲਾਂ, ਤਾਂ ਮੈਂ ਗੱਲ ਹਕੀਕਤ ਦੀ ਕਰਦਾ ਅਤੇ ਅੱਛੀ ਗੱਲ ਕਰਦਾ, ਅਤੇ ਜਿਹਨਾਂ ਗੱਲਾਂ ਤਾਂ ਗੱਲ ਲੱਗੀ ਹੈ ਤਾਂ ਕਮੈਂਟਸ ਕਰ ਸੋ, ਮਿਹਰਬਾਨੀ ਹੈ, ਫੋਨ ਵੀ ਕਰ ਸੋ ਅਤੇ ਮਤ ਦੱਸੋ ਵੀ, ਅਤੇ ਇਹ ਅੱਛੀ ਗੱਲ ਹੈ ਅਤੇ ਪ੍ਰੋਗਰਾਮ ਦਾ ਵੇਲਾ ਹੋ ਗਿਆ ਖਤਮ, ਅਤੇ ਅਗਲਾ ਪ੍ਰੋਗਰਾਮ ਮੈਂ ਕਸੋਰੀ ਦਾ ਕਰਸਾਂ, ਕਿਸਾ ਰਿਸ਼ਤੇ 'ਤੇ ਹੀ ਕਰਸਾਂ, ਠੀਕ ਹੈ ਨਾ? ਉਹ ਤੁਸੀਂ ਮਕਤਲਾ ਲੱਗ ਸੋ, ਮੈਂ ਕਸ ਦਾ ਪ੍ਰੋਗਰਾਮ ਕਰਾਂ, ਭੈਣਾਂ ਦਾ ਆਪਣਾ ਸਾਲਿਆਂ ਦਾ ਕਰਾਂ, ਭਰਾਵਾਂ ਦਾ ਕਰਾਂ, ਬੀਵੀ ਦਾ ਕਰਾਂ, ਜਾਂ ਮਾਮੇ ਦਾ ਤਾਂ ਹੋ ਕਿਤੇ ਦਾ ਪ੍ਰੋਗਰਾਮ, ਔਰ ਕਿਸ ਦਾ ਕਰਾਂ, ਇਹ ਤੁਸੀਂ ਮਕ ਦੱਸੋ ਲਾਜ਼ਮੀ ਹਲਾ ਜੀ, ਠੀਕ ਹੈ ਜੀ? ਜਿਹੜੇ ਬਾਹਰ ਸੁਣਦੇ ਹੋ ਜੀ ਫਿਆਜ਼ ਸਾਹਿਬ, ਤੁਸੀਂ ਮਿਹਰਬਾਨੀ, ਜਾਂ ਬਾਹਰ ਜਿਹੜੇ ਕੁਵੈਤ, ਸਾਊਦੀ ਅਰਬ, ਦੁਬਈ, ਮਸਕੋ, ਕੁਵੈਤ, ਕਰਾਚੀ, ਲਾਹੌਰ ਵਿੱਚ ਜਿਹੜੇ ਦੇਖਣ ਵਾਲੇ, ਇਹ ਲਾਜ਼ਮੀ ਵਾਲੇ ਨਾਲ ਤੁਸੀਂ ਦੱਸੋ ਕਿ ਅਗਲਾ ਪ੍ਰੋਗਰਾਮ ਕਿਸ ਤੋਂ ਬਾਅਦ, ਇਹ ਪ੍ਰੋਗਰਾਮ ਤੁਸੀਂ ਕਿਹਾ ਲੱਗਿਆ, ਇਸ ਨਾਲ ਉਹ ਮਲਕ ਮਨਜ਼ੂਰ ਤੁਸੀਂ ਕੋਲ ਇਜਾਜ਼ਤ ਕਹਿੰਦਾ, ਅਤੇ ਖੁਦਾ ਹਾਫਿਜ਼।